जब मैं उत्थे गई लोकेशन सुनसान सी तो उस तो बाद उत्थे कई मुंडे आके खड़े हो गए उस टाइम मैं डर गई ठीक है। तो जो उन्होंने मैंने देखा तो उन्होंने देखा कि हाँ मैं फूड डिलीवरी कर रही हूँ शायद मैंने कुछ गलत वे ना बोलना चाहते थे। हाँ जी सर नाइट वेले भी आती है डे च भी आती है कई बार तो डे च ही गड्डिया साढ़े बहुत मगर लगती हैं हूँ ए नहीं सू समझ आता कि क्यों लगती है असं इन्ना कर दें स्पीड ना चले जाइए होटल से जाते शर्म बहुत आती है सर। क्यों सर लोग ए नहीं सोचते कि असं ऑर्डर देन गए हैं सर लोग कभी भी ए नहीं कहते कि असी गलत ड्राइव कर रहे हैं उन्होंने खाधी पीती होंगी है इन्नी गलत ड्राइविंग कर देने देखते नहीं है कोई डिग गया वा वो कभी सानू चकते तक नहीं है कुछ अच्छे लोग भी है कुछ बुरे लोग भी है कुछ हेल्प करते हैं कुछ नहीं करते। हाँ जी सर बहुत बार हों जो असी कॉल करते कहते आ गए भाजी आ गए अस कहते भाजी ने असी दीदी भाजी ने असी दीदी है सर ये अर्निंग भी ज़्यादा टाइम भी घट है तो नाले अपना काम है कोई इस तरह नहीं है कि तुम हमने ही जाना है या किस तरह अगर कितने होर काम करते हो तो फिर कुछ घंटे की शिफ्ट होती है तो तुम्हें उन्ने घंटे लगाने चाहिए। लाइफ तो यही सीखे किसी का ट्रस्ट नहीं करना चाहिए सर। क्यों सर तुम ट्रस्ट करोगे हमेशा वही बंदा तुम डंप करेगा। जिंदगी ठोकरा तो धक्के हर एक मिलते हैं लेकिन असी उन्हां धक्कियां तो उन्हां ठोकरां तो सीखना किवें है तो सानू अज इहो जी परसनैलिटी नाल मिलाउण जा रहे हैं जसपाल कौर जसू जी जिहड़े कि फूड डिलीवरी का काम करते हैं। जसपाल जी की हाल है जी। सत श्री अकाल सर। सब तो पहले तुहाडा बहुत बहुत स्वागत है क्योंकि बहुत ही इंस्पिरेशन हो तुसी क्योंकि जिस तरीके नाल असीं तुहानू देखते हैं जो असी ऑनलाइन ऑर्डर करन की कोशिश करते हैं या ऑर्डर करते हैं साढ़े दिमाग च पहले हुंदा कि हाँ यार कोई मुंडा ही फोन चुकूंगा थोड़े नाल इहो जिहा वाकया कदी हुंदा। हाँ जी सर बहुत वारी हुंदा जो असी कॉल करते कहते आ गए भाजी आ गए कहते भाजी ने असी दीदी भाजी ने असी दीदी है नो डाउट। चलो पर कितना कितना समय हो गया थोनू करदे नु सर मैनू दिवाली तो नेक्स्ट डे दी स्टार्ट किया होया मैं। अच्छा तो किवें थोड़े दिमाग च क्योंकि रोड के उपर चलना सब तो पहला जो आप गल करिए कि जिस तरीके अपना जमाना या जनरेशन जो चल रही है ना एक औरत घर तो बहर जो आप पैर रखते तो शायद बहुत गलों का सोचना पैंता कि मैं किवें अपनी लाइफ में स्टार्ट कराँ या किवें बिजनेस कराँ या जो भी सोच रहे हो जो आप काम करना सोच रहे हो बहुत सारे थॉट्स साढ़े दिमाग के आते हैं तो उन्होंने किवें किवें सोचा कि नहीं मैं फूड डिलीवरी करनी है। सर ये अर्निंग भी ज़्यादा टाइम भी घट है तो नाले अपना काम है कोई इस तरह नहीं है कि तुम हमने ही जाना है या किस तरह अगर कितने होर काम करते हो तो फिर कुछ घंटे की शिफ्ट होती है तो तुम्हें उन्ने घंटे लगाने चाहिए इदा से घर भी बैलेंस कर लेंगे काम भी हो जाएगा। ओके हाँ जी तो इस अलावा कोई होर इस पहला काम करते रहे हो कि इतों शुरुआत की थी? नहीं सर इस तो पहला मैं कोरियर कंपनी करती थी उस तो पहला मैं रेस्टोरेंट काम करती थी खाधी पीती होंगी है इन्नी गलत ड्राइविंग कर देखते नहीं है कोई डिग गया वा वो कभी सानू चकते तक नहीं है कुछ रोड इदा दी और गड्डी वाले इन्नी इन्नी तेज चलांदे आ ना सर कि ओह साडे विच आके मारदे आ। ਤੁਹਾਨੂੰ ਤੁਸੀਂ ਡਰਾਈਵਿੰਗ ਪਹਿਲਾਂ ਹੀ ਕਰਦੇ ਸੀਗੇ ਕਿ ਸਿੱਖੀ ਆ ਬਾਅਦ 'ਚ ਸਿੱਖਿਆ ਇਹਦੇ ਕਰਕੇ? ਮੈਂ ਪਹਿਲਾਂ ਹੀ ਕਰਦੀ ਸੀ। ਤੁਸੀਂ ਕਰਦੇ ਸੀਗੇ ਤੁਹਾਨੂੰ? ਓਕੇ ਅਤੇ ਜੇ ਮੈਂ ਗੱਲ ਕਰਾਂ ਕਿ ਤੁਸੀਂ ਇਹੋ ਜਿਹੀ ਕੋਈ ਮਜਬੂਰੀ ਬਣੀ ਜਾਂ ਕੀ ਬਣਿਆ ਜਾਂ ਸ਼ੌਂਕ ਸੀਗਾ ਕਿ ਤੁਸੀਂ ਕਿਹਾ ਕਿ ਨਹੀਂ ਮੈਂ ਫੂਡ ਡਿਲੀਵਰੀ ਵੱਲ ਜਾਣਾ ਜਾਂ ਕੰਮ ਕਰਨਾ? ਸਰ ਨਹੀਂ ਕੰਮ ਕਰਨਾ ਅਰਨਿੰਗ ਅੱਛੀ ਹੋ ਜਾਂਦੀ ਤੁਹਾਨੂੰ ਦੱਸਿਆ ਨਾ ਕਿ ਹਾਂ ਆਪਣਾ ਟਾਈਮ ਨਾਲ ਜਦ ਦਿਲ ਕਰੇ ਅਸੀਂ ਆਈਡੀ ਔਨ ਕਰ ਸਕਦੇ ਹਾਂ ਜਦ ਦਿਲ ਕਰੇ ਅਸੀਂ ਘਰ ਜਾ ਸਕਦੇ ਹਾਂ ਕੋਈ ਪਰਟੀਕੂਲਰ ਟਾਈਮ ਨਹੀਂ ਹੈਗਾ ਕਿ ਤੁਸੀਂ ਕੰਮ ਕਰਨਾ ਹੀ ਕਰਨਾ ਇਸ ਤਰ੍ਹਾਂ ਕੁਛ ਨਹੀਂ ਆਪਣਾ ਬਿਜ਼ਨਸ ਆਪਣਾ ਕੰਮ ਆ। ਹਾਂਜੀ ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਤੁਸੀਂ ਕਿ ਦੀਵਾਲੀ ਤੋਂ ਬਾਅਦ ਸ਼ੁਰੂ ਕੀਤਾ ਸੀਗਾ ਨਾ? 8-9 ਮਹੀਨੇ। ਕਿਸ ਤਰ੍ਹਾਂ ਲੱਗੇ ਕਿਵੇਂ ਤੁਸੀਂ? ਸਰ ਮੇਰਾ ਫਰੈਂਡ ਸੀ ਉਹਨਾਂ ਨੇ ਰੈਫਰ ਕੀਤਾ ਸੀ ਉਹ ਕੰਮ ਕਰਦੇ ਸੀ ਉਹਨਾਂ ਦੇ ਥਰੂ। ਅੱਛਾ ਜੇ ਮੈਂ ਗੱਲ ਕਰਾਂ ਕਿ ਜਿਵੇਂ ਤੁਸੀਂ ਅੱਛਾ ਡੇਢੀ ਸ਼ਿਫਟ ਕਰਦੇ ਹੋ ਜਾਂ ਰਾਤ ਨੂੰ ਵੀ ਕਰਦੇ? ਸਰ ਨਹੀਂ ਨਾਈਟ ਵੀ ਕਰਦੀ ਹਾਂ। ਅੱਛਾ ਨਾਈਟ ਵੀ ਕਰਦੇ? ਹੁਣ ਮੈਂ ਨਾਈਟ ਸਟਾਰਟ ਕੀਤੀ ਹੈ ਡੇ 'ਚ ਧੁੱਪ ਬਹੁਤ ਹੁੰਦੀ ਹੈ ਬਾਕੀ ਮੌਸਮ ਦੇ ਹਿਸਾਬ ਦੇ ਨਾਲ ਕੰਮ ਕਰ ਲੈਂਦੇ ਮੌਸਮ ਦੇ ਹਿਸਾਬ ਨਾਲ ਕਹਿੰਦੇ ਕੰਮ ਕਰਨੇ ਅਤੇ ਰਾਤ ਦੇ ਸਮੇਂ ਜਦੋਂ ਕਿਉਂਕਿ ਪਹਿਲੀ ਗੱਲ ਤਾਂ ਰਾਤ ਦੇ ਸਮੇਂ ਘਰ ਦੇ ਬਹੁਤ ਡਰਦੇ ਹੁੰਦੇ ਕਿ ਨਹੀਂ ਕੁੜੀ ਨੂੰ ਬਾਹਰ ਨਹੀਂ ਭੇਜਣਾ ਜਾਂ ਜਦੋਂ ਤੁਸੀਂ ਲੇਟ ਨਾਈਟ ਘਰ ਵੀ ਜਾਂਦੇ ਹੋਣੇ ਹੋ ਫਿਰ? ਹਾਂਜੀ ਸਰ ਮੈਂ 4 ਵਜੇ ਤੱਕ ਸ਼ਿਫਟ ਕੀਤੀ ਹੋਈ ਹੈ। ਅਤੇ ਆਂਟੀ ਗਵਾਂਢੀ ਤਾਨੇ ਨਹੀਂ ਮਾਰਦੇ ਕਿ ਕੁੜੀ ਕਿਹੜੇ ਕਮੀ ਪਈ ਹੋਈ ਆ? ਸਰ ਨਹੀਂ ਇੱਦਾਂ ਨਹੀਂ ਕੁਛ ਕਹਿੰਦੇ ਸਟਾਰਟਿੰਗ 'ਚ ਕਹਿੰਦੇ ਸੀ ਬਟ ਹੁਣ ਨਹੀਂ ਕਹਿੰਦੇ। ਹੁਣ ਨਹੀਂ ਕਹਿੰਦੇ? ਹੁਣ ਕਹਿੰਦੇ ਕਿ ਨਹੀਂ ਕੁੜੀ ਵਧੀਆ ਕੰਮ ਕਰਦੀ ਹੈ। ਹਾਂਜੀ ਨੋ ਡਾਊਟ ਕਿਉਂਕਿ ਜਦੋਂ ਤੁਹਾਨੂੰ ਦੇਖਦੇ ਹਾਂ ਬਹੁਤ ਸਾਰੀ ਕੁੜੀਆਂ ਨੂੰ ਵੀ ਕਹਿ ਲਓ ਜਾਂ ਬਹੁਤ ਸਾਰੀ ਫੈਮਿਲੀ ਨੂੰ ਇੰਨਾ ਕੁ ਤਾਂ ਸਪੋਰਟ ਹੁੰਦਾ ਹੋਣਾ ਕਿ ਦੇਖੋ ਯਾਰ ਕਿ ਅੱਜ ਕੱਲ੍ਹ ਦੀਆਂ ਔਰਤਾਂ ਜਿੱਥੇ ਅਸੀਂ ਕਹਿੰਦੇ ਹਾਂ ਕਿ ਅੱਜ ਕੱਲ੍ਹ ਦੀਆਂ ਔਰਤਾਂ ਹਰ ਇੱਕ ਬੰਦੇ ਦੇ ਨਾਲ ਮਰਦ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੀਆਂ ਨੇ ਹਰ ਇੱਕ ਕੰਮ ਕਰਦੀਆਂ ਨੇ ਅਤੇ ਸ਼ਾਇਦ ਹੁਣ ਔਰਤਾਂ ਦੇ ਲਈ ਕੋਈ ਵੀ ਕੰਮ ਔਖਾ ਤਾਂ ਨਹੀਂ ਹੈ।
ਸਰ ਪਹਿਲੇ ਜਦ ਮੈਂ ਆਈ ਸੀ ਨਾ ਜਮੈਟੋ ਚ ਅਸੀਂ ਤਿੰਨ ਕੁੜੀਆਂ ਸੀ ਹੁਣ ਮੈਂ ਟੋਟਲ ਪੰਜ ਹੀ ਦੇਖੀਆਂ ਪੰਜ ਛੇ ਜ਼ਿਆਦਾ ਨਹੀਂ ਮੈਂ ਤਿੰਨ ਹੀ ਦੇਖੀਆਂ ਬਾਕੀ ਪਤਾ ਨਹੀਂ ਕਿੰਨੀਆਂ ਕਿੰਨੀਆਂ ਨਹੀਂ ਰਹੀ ਵੀ ਸਾਰੇ ਕਰਦੇ ਕੰਮ ਨਾ ਹਾਂਜੀ ਮੁੰਡੇ ਬਹੁਤ ਜ਼ਿਆਦਾ ਨੇ ਪਰ ਕੁੜੀਆਂ ਬਹੁਤ ਘੱਟ ਨੇ ਤੇ ਜਦੋਂ ਤੁਸੀਂ ਇੱਕ ਜਗ੍ਹਾ ਇਕੱਠੇ ਹੁੰਦੇ ਹੋਵੋਗੇ ਤਾਂ ਮੁੰਡਿਆਂ ਦੀ ਨੋ ਡਾਊਟ ਮੁੰਡਿਆਂ ਦੀ ਤਦਾਦ ਤਾਂ ਮੁੰਡਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੋਣੀ ਹੈ ਤਾਂ ਉਹਨਾਂ ਵਿੱਚ ਕੁੜੀਆਂ ਖੜੀਆਂ ਹੋਣੀਆਂ ਸਰ ਨਹੀਂ ਮੋਸਟਲੀ ਅਸੀਂ ਬਿੱਟੂ ਅੰਕਲ ਦੇ ਬਾਹਰ ਖੜੇ ਹੁੰਦੇ ਤੇ ਜਾਂ ਪੀਪੀਆਰ ਹੁੰਦੇ ਉੱਤੇ ਬਹੁਤ ਸਾਰੇ ਮੁੰਡੇ ਹੁੰਦੇ ਸੀ ਟਾਵੀ ਟਾਵੀ ਕੋਈ ਕੁੜੀ ਹੁੰਦੇ ਆ ਸਾਨੂੰ ਮੋਸਟਲੀ ਸਾਰੇ ਮੁੰਡੇ ਜਾਣਦੇ ਹੀ ਨੇ ਚਲੋ ਹੁਣ ਤਾਂ ਮਤਲਬ ਤੁਹਾਡਾ ਇੱਕ ਗਰੁੱਪ ਬਣ ਗਿਆ ਕਹ ਲਓ ਕਿ ਇੱਕੋ ਕੰਪਨੀ ਤੁਸੀਂ ਕੰਮ ਕਰਦੇ ਹੋ ਹਾਂਜੀ ਤਾਂ ਇੱਕ ਰਿਲੇਸ਼ਨ ਕ੍ਰੀਏਟ ਹੋ ਜਾਂਦਾ ਹਾਂਜੀ ਕੁਝ ਅੱਛੇ ਲੋਕ ਵੀ ਆ ਕੁਝ ਬੁਰੇ ਲੋਕ ਵੀ ਆ ਹਾਂ ਕੁਝ ਹੈਲਪ ਕਰਦੇ ਆ ਕੁਝ ਨਹੀਂ ਕਰਦੇ ਅੱਛਾ ਤੁਹਾਨੂੰ ਇਹੋ ਜਿਹਾ ਕਦੀ ਹੁੰਦਾ ਕਿ ਜਿਵੇਂ ਕਈ ਵਾਰ ਹੁੰਦੇ ਆ ਕਿ ਕਿਸੇ ਕਿਤੇ ਫੂਡ ਡਿਲੀਵਰ ਤੁਸੀਂ ਕਰਨ ਗਏ ਹੋ ਹਾਂਜੀ ਤਾਂ ਉਸ ਤੋਂ ਬਾਅਦ ਕਈ ਪੈਸੇ ਦੇਣ ਤੋਂ ਮੁੱਕਰ ਜਾਂਦੇ ਨੇ ਜਾਂ ਕਈ ਕਈ ਆਰਡਰ ਕੈਨਸਲ ਹੋ ਜਾਂਦਾ ਆਰਡਰ ਤਾਂ ਮੇਰੇ ਬਹੁਤ ਘੱਟ ਕੈਨਸਲ ਹੁੰਦੇ ਆ ਲੇਕਿਨ ਇਦਾਂ ਹੈ ਕਿ ਸਰ ਜਿੱਦਾਂ 182 ਰੁਪਏ ਦਾ ਆਰਡਰ ਹੈ 2 ਰੁਪਏ ਕਈ ਵਾਰੀ ਉਹ ਦਿੰਦੇ ਹੀ ਨਹੀਂ ਹੈ ਕਿਉਂਕਿ ਖੁੱਲੇ ਨਹੀਂ ਹੈ ਹਾਂ ਫਿਰ ਇਦਾਂ ਦੀ ਦਿੱਕਤ ਆਉਂਦੀ ਹੈ ਫਿਰ ਉਹ 2 ਰੁਪਏ ਅਗਰ 20 ਰੁਪਏ ਦਾ ਆਰਡਰ ਉਹ 'ਚ ਵੀ 2 ਰੁਪਏ ਅਸੀਂ ਆਪਣੇ ਵੱਲੋਂ ਪਾ ਲੇ ਫਿਰ ਅਸੀਂ ਤੇਲ ਵੀ ਕੱਢਣਾ ਫਿਰ ਸਾਨੂੰ ਤਾਂ ਕੁਝ ਬਚਦਾ ਹੀ ਨਹੀਂ ਹੈ ਸਰ ਹਾਂ ਕਈ ਹੈਗੇ ਕਿ ਹਾਂ ਜੋ ਟਿਪ ਵੀ ਦਿੰਦੇ ਕਈ ਹੈ ਕਿ ਜੋ ਪੂਰੇ ਪੂਰੇ ਪੈਸੇ ਲੈ ਕੇ ਆਉਂਦੇ ਕਦੀ ਇਹੋ ਜਿਹਾ ਕਿੱਸਾ ਹੋਇਆ ਤੁਹਾਡੇ ਨਾਲ ਕਿ ਕਿਤੇ ਘਰੇ ਗਏ ਉਹ ਦੇਖ ਕੇ ਹੈਰਾਨ ਹੋਏ ਅੱਛਾ ਯਾਰ ਇਹ ਤਾਂ ਮਤਲਬ ਸਰ ਬਹੁਤ ਵਾਰੀ ਹੁੰਦਾ ਰੋਡ ਤੇ ਹੀ ਸਾਨੂੰ ਬੜੇ ਸਾਰੇ ਜਣੇ ਮਿਲਦੇ ਨੇ ਹਾਂ ਐਪਰੀਸ਼ੀਏਟ ਕਰਦੇ ਨੇ ਕਿ ਹਾਂ ਬਹੁਤ ਵਧੀਆ ਲੱਗਾ ਕੱਲ ਹੀ ਮੈਨੂੰ ਮਾਡਟਾਉਨ ਇੱਕ ਅੰਕਲ ਮਿਲੇ ਸੀਗੇ ਮੈਂ ਆਰਡਰ ਦੇਣ ਲਈ ਖੜੇ ਤੇ ਉਹਨਾਂ ਨੇ ਨੰਬਰ ਲਿੱਤਾ ਤੇ ਮੈਨੂੰ ਕਿਹਾ ਮੈਂ ਤੁਹਾਨੂੰ ਕਾਲ ਕਰੂੰਗਾ ਮੈਂ ਕਿਹਾ ਠੀਕ ਹੈ ਅੰਕਲ ਜੀ ਨਹੀਂ ਲੋਕ ਕਿਤੇ ਨਾ ਕਿਤੇ ਹੈਰਾਨ ਤਾਂ ਜ਼ਰੂਰ ਹੁੰਦੇ ਕਿਉਂਕਿ ਐਕਸਪੈਕਟੇਸ਼ਨਸ ਹੁੰਦੀਆਂ ਜਦੋਂ ਅਸੀਂ ਆਨਲਾਈਨ ਆਰਡਰ ਕਰਦੇ ਆ ਸਾਨੂੰ ਹੁੰਦਾ ਕਿ ਠੀਕ ਆ ਤੁਹਾਡਾ ਨਾਮ ਜੋ ਤੁਸੀਂ ਕਹਿੰਦੇ ਹੋਣੇ ਕਿ ਹਾਂ ਉੱਥੇ ਆਈਡੀ ਤੇ ਹੁੰਦਾ ਹੋਣਾ ਜਸਪਾਲ ਹੈ ਨਾ ਤੇ ਉਹ ਕਹਿੰਦੇ ਹੋਣੇ ਅੱਛਾ ਜਸਪਾਲ ਸਿੰਘ ਆ ਰਿਹਾ ਜਾਂ ਕੋਈ ਆ ਰਿਹਾ ਹੈ ਨਾ ਉਹ ਬਾਅਦ 'ਚ ਪਤਾ ਲੱਗਦਾ ਨਾ ਹੈਰਾਨ ਤਾਂ ਹੁੰਦੇ ਹੋਣੇ ਹਾਂਜੀ ਸਰ ਬਹੁਤ ਵਾਰੀ ਹੁੰਦੇ ਆ ਤੁਹਾਨੂੰ ਮੈਂ ਗੱਲ ਦੱਸਦੀ ਹਾਂ ਕਿ ਅਸੀਂ ਨਾ 3 ਮੰਥ ਪਹਿਲੇ ਦੀ ਗੱਲ ਹੈ ਮੈਨੂੰ ਆਰਡਰ ਪਿਆ ਸੀਗਾ ਬੱਸ ਸਟੈਂਡ ਦਾ ਇੱਥੋਂ ਹੀ ਪੀਜ਼ਾ ਦਾ ਠੀਕ ਹੈ ਤੇ ਜਦੋਂ ਮੈਂ ਉੱਥੇ ਗਈ ਲੋਕੇਸ਼ਨ ਸੁਨਸਾਨ ਸੀਗੀ ਅਤੇ ਉਸ ਤੋਂ ਬਾਅਦ ਉੱਥੇ ਕਈ ਮੁੰਡੇ ਆ ਕੇ ਖੜੇ ਹੋ ਗਏ ਉਸ ਟਾਈਮ ਮੈਂ ਡਰ ਗਈ ਠੀਕ ਹੈ ਅਤੇ ਜਦੋਂ ਉਹਨਾਂ ਨੇ ਮੈਨੂੰ ਦੇਖਿਆ ਅਤੇ ਉਹਨਾਂ ਨੇ ਦੇਖਿਆ ਕਿ ਹਾਂ ਮੈਂ ਫੂਡ ਡਿਲੀਵਰੀ ਕਰ ਰਹੀ ਹਾਂ ਸ਼ਾਇਦ ਮੈਨੂੰ ਕੁਝ ਗਲਤ ਵੇ ਨਾਲ ਬੋਲਣਾ ਚਾਹੁੰਦੇ ਸੀ ਫਿਰ ਉਹਨਾਂ ਨੇ ਨਾ ਪੁੱਛਿਆ ਕਿ ਵੀ ਦੀਦੀ ਤੁਸੀਂ ਇੱਥੇ ਕੀ ਕਰ ਰਹੇ ਹੋ ਨਾ ਮੈਂ ਕਿਹਾ ਇੱਥੇ ਮੈਂ ਪੀਜ਼ਾ ਦਾ ਆਰਡਰ ਦੇਣ ਆਈ ਹਾਂ ਅਤੇ ਫਿਰ ਉਲਟਾ ਉਹ ਮੈਨੂੰ ਇਹੀ ਕਿਹਾ ਕਿ ਹਾਂ ਭੈਣੇ ਚਲੀ ਜਾ ਏਰੀਆ ਸੇਫ ਨਹੀਂ ਹੈਗਾ ਅੱਛਾ ਮਤਲਬ ਕਿ ਉਹਨਾਂ ਨੇ ਤੁਹਾਨੂੰ ਦੇਖਿਆ ਕਿ ਹਾਂ ਦੇਖ ਸਕਦੇ ਕਿਉਂਕਿ ਹਰ ਇੱਕ ਔਰਤ ਜਾਂ ਹਰ ਇੱਕ ਕੁੜੀ ਜਿਹੜੀ ਵੀ ਰਾਤ ਨੂੰ ਸਫ਼ਰ ਕਰ ਰਹੀ ਨੋ ਡਾਊਟ ਕਿ ਉਹ ਗਲਤ ਹੋਵੇ ਹਾਂਜੀ ਅਤੇ ਉਹਨਾਂ ਨੇ ਸ਼ਾਇਦ ਇਸ ਚੀਜ਼ ਨੂੰ ਸਮਝਿਆ ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜਿਵੇਂ ਉਹਨਾਂ ਨੇ ਕਿਹਾ ਕਿ ਮੈਨੂੰ ਰੋਕਿਆ ਪਹਿਲਾਂ ਸ਼ਾਇਦ ਉਹਨਾਂ ਨੇ ਗਲਤ ਨਿਗਾਹ ਦੇ ਨਾਲ ਦੇਖਿਆ ਜ਼ਰੂਰ ਹੋਣਾ ਹਾਂਜੀ ਪਰ ਇਹੋ ਜਿਹੀਆਂ ਨਿਗਾਹਾਂ ਤੋਂ ਬਚਣਾ ਤਾਂ ਪੈਂਦਾ ਔਰਤਾਂ ਨੂੰ ਨਾ ਮਤਲਬ ਕਿ ਇਹੋ ਜਿਹੀਆਂ ਬਹੁਤ ਸਾਰੀਆਂ ਕੰਪਲੀਕੇਸ਼ਨਸ ਤੁਹਾਨੂੰ ਆਉਂਦੀਆਂ ਹੋਣੀਆਂ ਹਾਂਜੀ ਸਰ ਨਾਈਟ ਵੇਲੇ ਵੀ ਆਉਂਦੀ ਹੈ ਡੇ 'ਚ ਵੀ ਆਉਂਦੀ ਹੈ ਕਈ ਵਾਰੀ ਤਾਂ ਡੇ 'ਚ ਹੀ ਗੱਡੀਆਂ ਸਾਡੇ ਬਹੁਤ ਮਗਰ ਲੱਗਦੀਆਂ ਨੇ ਹੁਣ ਐ ਨਹੀਂ ਸਾਨੂੰ ਸਮਝ ਆਉਂਦਾ ਕਿ ਕਿਉਂ ਲੱਗਦੀਆਂ ਸੀ ਇੰਨਾ ਕਰਦੇ ਨਹੀਂ ਸਪੀਡ ਨਾਲ ਚੱਲੇ ਜਾਈਦਾ ਅੱਛਾ ਕਈ ਵਾਰ ਇਹੋ ਜਿਹਾ ਹੁੰਦਾ ਕਿ ਤੁਹਾਨੂੰ ਆਰਡਰ ਪੈ ਜਾਂਦਾ ਪਰ ਤੁਹਾਨੂੰ ਲੱਗਦਾ ਕਿ ਨਹੀਂ ਯਾਰ ਇਹ ਆਰਡਰ ਤਾਂ ਕਿਸੇ ਹੋਰ ਜਗ੍ਹਾ ਦਾ ਆ ਗਿਆ ਸ਼ਾਇਦ ਮੈਂ ਉੱਥੇ ਨਾ ਜਾਵਾਂ ਪਰ ਫਿਰ ਵੀ ਕੰਮ ਕਰਨਾ ਤਾਂ ਪੈਂਦਾ ਹੀ ਹੈ ਹਾਂਜੀ ਸਰ ਕਈ ਵਾਰੀ ਅਨਸੇਫ ਏਰੀਆ ਹੁੰਦਾ ਹਸਪੀਟਲਸ ਹੁੰਦੇ ਆ ਘਰ ਹੈ ਤੇ ਮੋਸਟਲੀ ਹੋਟਲਸ ਹੈ ਹੋਟਲਸ 'ਚ ਜਾਂਦੇ ਸ਼ਰਮ ਬਹੁਤ ਆਉਂਦੀ ਹੈ ਸਰ ਕਿਉਂ ਸਰ ਲੋਕ ਐ ਨਹੀਂ ਸੋਚਦੇ ਕਿ ਅਸੀਂ ਆਰਡਰ ਦੇਣ ਗਏ ਆ ਅਗਰ ਅਸੀਂ ਬਾਹਰ ਨਿਕਲਾਂ ਕੋਈ ਰਿਸ਼ਤੇਦਾਰ ਵਗੈਰਾ ਨਾ ਦੇਖ ਲੇ ਜਾਂ ਕੋਈ ਜਾਣ ਪਛਾਣ ਵਾਲਾ ਉਹਨਾਂ ਨੇ ਐ ਨਹੀਂ ਕਹਿਣਾ ਕਿ ਆਰਡਰ ਦੇਖਿਆ ਉਹਨਾਂ ਨੇ ਐ ਸੋਚਣਾ ਅਸੀਂ ਗਲਤ ਕੰਮ ਕਰਕੇ ਹਾਂ ਬਈ ਲੋਕਾਂ ਦੀਆਂ ਨਿਗਾਹ ਨੋ ਡਾਊਟ ਦੇਖਣ 'ਚ ਤਾਂ ਲੋਕ ਜੋ ਦੇਖਦੇ ਨੇ ਉਹਨੂੰ ਗਲਤ ਤਰੀਕੇ ਪਹਿਲਾਂ ਅਸੀਂ ਹਮੇਸ਼ਾ ਆਪਣਾ ਜਿਹੜਾ ਤਰੀਕਾ ਹੁੰਦਾ ਨਜ਼ਰੀਆ ਹੁੰਦਾ ਉਹਨੂੰ ਹਮੇਸ਼ਾ ਗਲਤ ਹੀ ਰੱਖਦੇ ਲੇਕਿਨ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਸ਼ਾਇਦ ਕਿਉਂ ਕਿਸ ਗੱਲ ਦੇ ਲਈ ਅੰਦਰ ਗਏ ਨੇ ਜੋ ਤੁਸੀਂ ਹੋਟਲ 'ਚ ਜਾਂਦੇ ਹੋ ਤਾਂ ਬਾਹਰ ਨਿਕਲ ਕੇ ਇਹੋ ਜਿਹੀਆਂ ਤੁਹਾਨੂੰ ਕਦੀ ਸ਼ਿਕਾਇਤ ਮਿਲੀ ਹੈ ਕਿਸੇ ਨੇ ਕਦੀ ਕਿਹਾ ਸਰ ਹਾਂਜੀ ਇੱਕ ਵਾਰੀ ਮਿਲੀ ਸੀ ਮੈਂ ਆ ਰਹੀ ਸੀ ਮਤਲਬ ਮੈਂ ਐਡਰੈਸ ਨਹੀਂ ਪਾਈ ਸੀ ਨਾਰਮਲ ਵੇ ਹੀ ਪਾਇਆ ਹੋਇਆ ਸੀ ਤਦ ਕਿਸੇ ਨੇ ਘਰੇ ਦੱਸਿਆ ਸੀ ਕਿ ਆਇਆ ਵਾਲੇ ਹੋਟਲ 'ਚੋਂ ਨਿਕਲੇ ਨੇ ਤੇ ਕਰਦੇ ਕਹਿੰਦੇ ਸਰ ਫਿਰ ਮੈਂ ਬੋਲੋ ਉਹਨਾਂ ਨੂੰ ਕਿਹਾ ਸੀ ਕਿ ਮੈਂ ਆਰਡਰ ਦੇਣ ਗਈ ਹਾਂ ਉਹਨਾਂ ਨੇ ਕੁਝ ਨਹੀਂ ਕਿਹਾ ਚਲੋ ਘਰਦਿਆਂ ਨੂੰ ਆਪਣੇ ਬੱਚੇ 'ਤੇ ਤਾਂ ਵਿਸ਼ਵਾਸ ਹੁੰਦਾ ਹੈ ਹਾਂਜੀ ਸੋ ਨੋ ਡਾਊਟ ਕਿਉਂਕਿ ਇਹੋ ਜਿਹੀਆਂ ਮੁਸੀਬਤਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ ਪਰ ਫਿਰ ਵੀ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਮਤਲਬ ਕੰਪੀਟ ਕਰਦੇ ਹੋ ਉਹਨਾਂ ਦਾ ਸਾਹਮਣਾ ਕਰਦੇ ਹੋ ਬਹੁਤ ਵੱਡੀ ਗੱਲ ਹੈ ਹਾਂਜੀ ਸਰ ਐਡਜਸਟ ਕਰਨਾ ਪੈਂਦਾ ਹਾਂ ਲਾਈਫ ਕਹਿੰਦੇ ਨਾ ਐਡਜਸਟਮੈਂਟ ਤੇ ਹੀ ਚੱਲਦੀ ਹੈ ਕੀ ਹੁਣ ਤੱਕ ਕੀ ਕੁਝ ਸਿੱਖਿਆ ਲਾਈਫ ਤੋਂ ਲਾਈਫ ਤੋਂ ਇਹ ਸਿੱਖਿਆ ਕਿਸੇ ਦਾ ਟਰਸਟ ਨਹੀਂ ਕਰਨਾ ਚਾਹੀਦਾ ਸਰ ਹਾਂ ਨਹੀਂ ਕਿਉਂ ਸਰ ਤੁਸੀਂ ਟਰਸਟ ਕਰੋਗੇ ਹਮੇਸ਼ਾ ਉਹੀ ਬੰਦਾ ਤੁਹਾਨੂੰ ਡੰਪ ਕਰੇਗਾ ਮੈਨੂੰ ਲੱਗਦਾ ਹੈ ਸ਼ਾਇਦ ਕੋਈ ਗੱਲ ਦੱਸਣਾ ਚਾਹੁੰਦੇ ਨਹੀਂ ਸਰ ਕੁਛ ਨਹੀਂ ਦੱਸਣਾ ਚਲੋ ਦੇਖ ਲਓ ਨਹੀਂ ਸਰ ਬਸ ਇਹੀ ਕਹਾਂਗੀ ਕਿ ਕਦੇ ਕਦੇ ਕਿਸੇ ਦਾ ਟਰਸਟ ਹੀ ਨਾ ਕਰੋ ਚਲੋ ਸਿਰਫ ਆਪਣੇ ਆਪ 'ਤੇ ਟਰਸਟ ਕਰੋ ਆਪਣੇ ਕੰਮ
ਜਸੋ ਜੀ ਜਸਪਾਲ ਜੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਐਂਡ ਪਰਮਾਤਮਾ ਕਰੇ ਤੁਸੀਂ ਇਹੋ ਜਿਹੇ ਤਰੀਕੇ ਨਾਲ ਕਰਦੇ ਰਹੋ ਕੰਮ ਤੇ ਲੋਕ ਤੁਹਾਨੂੰ ਦੇਖ ਕੇ ਇਨਸਪਾਇਰ ਤਾਂ ਬਹੁਤ ਹੁੰਦੇ ਹੋਣੇ ਜੋ ਰਾਹ ਤੇ ਕਰੀ ਜਾਂਦੇ ਹੁੰਦੇ ਹੋ ਸਰ ਬਹੁਤ ਵਾਰੀ ਹੁੰਦੇ ਨੇ ਮਿਲਦੇ ਨੇ ਰੁਕਦੇ ਨੇ ਹਾਂ ਸਟਾਰਟਿੰਗ ਚ ਤੇ ਸੈਲਫੀਜ਼ ਵੀ ਹੁੰਦੀਆਂ ਸੀਗੀਆਂ ਬਟ ਹਾਂ ਹੁਣ ਸਾਡੇ ਕੋ ਵੀ ਉਹਨਾਂ ਟਾਈਮ ਨਹੀਂ ਹੁੰਦਾ ਕਿਉਂਕਿ ਅਸੀਂ ਟਾਈਮ ਟੂ ਟਾਈਮ ਆਰਡਰ ਦੇਣਾ ਹੁੰਦਾ चलो धन्यवाद शुक्रिया तुझे बहुत अपना समा दिता जी बहुत बहुत शुक्रिया सो देख सकते हो जी जसपाल कौर जसू जी जेडे कि ऑनलाइन फूड डिलीवरी का काम करते हैं उन्होंने जिस तरीके अपनी जिंदगी के किस्सों जिंदगी के बहुत सारे समय अपने सांझे जरूर किए हैं कि बहुत सारिया प्रॉब्लम दिक्कत उन्होंने परेशानियों का सामना जरूर करना पैंता लेकिन जो कोई यहोजा सूँ मिलता है जोड़ा मेहनत करता है जोड़ा अपने घर की रोजी रोटी अपनी मेहनत चला है तो सूँ बल्कि उन्होंने छेड़ना या उन्होंने तंग नहीं करना चाहिए बल्कि उसू होर ज़्यादा सपोर्ट करना चाहिए सो यह कहानियां योजे किस्से थोड़े सामने लिया रहे इस भीडियो में वो तो शेयर जरूर कर दौ क्योंकि ये भीडियो जी कितना कितनी जिंदगी जरूर कम आएगी तो एक किस्से जोड़े है जसू जी ने जिमें जिस जिस तरीके सू अपने हालात दसे कि किस तरीके उन्होंने बहुत सारिया दिक्कत परेशानियों का सामना करना पैदा है सो इस वीडियो वो तो वो शेयर जरूर करो ताकि हर एक कुछ ना कुछ सीखने जरूर मिले धन्यवाद जी।